मेरा नाम हरजीत कौर है जी। मेरे पति एक बहुत ही चंगे पिता सी। वो वधिया आपदा रुजगार आपदा चला के आपदे बच्चों की परवरिश कर रहे सी, पर सानू किसी ने करके भी खान नहीं दिता, कमा के भी खान नहीं दिता सानू। उन्होंने सानू तो उन्होंने सुसाइड नोट तो पता लग गया भी उन्होंने कोई बहुत परेशान कर रहा सी, प्रेशर पाया जा रहा सी उन्होंने, जिन्हां दे थो वो कहें कि उन्होंने ब्लैकमेल करते कि तुहाडी फैमिली फोटो ने असी एडिट करके गलत तरीके वायरल करांगे, तुहानू बदनाम करांगे, तुहाडे कॉन्टैक्ट च पा देंगे। वो बहुत शरीफ इंसान से, उन्होंने कदे तुसी पुछ सकते हो पता कर सकते हो, साडे आंढ गुआंढ भी जाके हर कोई उन्होंने तारीफ करता नहीं थकता। उन्होंने कदे किसी नूं जीवा चगो जवाब तक नहीं सी दिता। वो आपकी भलमानसी दे विच ही बस उन्होंने किसी नाल कोई गल नहीं कदे शेयर की, किसी मेरे को भी नहीं शो होन दिता कि इन्ने ज़्यादा परेशान ने। मेरे पूछने के बावजूद भी उन्होंने यही कहा कि मैं बिल्कुल ठीक हाँ, कोई टेंशन वाली गल नहीं हैगी परेशानी वाली। मैं बच्चे चढ़ाउण गई सी, मेरी डेली का रूटीन सी, मेरे आउंदिआं नूं तैयार हो जाते, मैं आके खाना बनाउंदी सी, वो जाते ड्यूटी। पर उस दिन उन्होंने बाथरूम का दरवाजा सीगा लगातार टूटी चलन की आवाज़ आती सी, तो मैनू कुछ अजीब जहा लग्या। मैं क्या कि लग नहीं रहा भी उठ ना रहे ने जां किवें लगातार टूटी चल रही है, पर नहाउण दी कोई आवाज़ नहीं आती। मैं उन्होंने आवाज़ा मारियां बहुत, मैं क्या तुसी ठीक हो, मैनू कोई आवाज़ नहीं दिती उन्होंने। मेरे जेठ का बेटा है जी, मैं उन्होंने आवाज़ा मारियां, उन्हें आके आवाज़ दिती चाचा जी दरवाजा खोलो, कुछ नहीं बोले। वो अगों उन्होंने कोई रिस्पोंस नहीं दिता सानू, उन्हें दरवाजा भन्या तो उदों तक वो है नहीं सीगे। हाँ जी घर दे वाशरूम च। असी चार ही मैंबर से जी परिवार, दो मेरे बच्चे मेरे पति ते मैं। पर हुण साडे परिवार च कोई रुजगार का साधन नहीं, कोई कमाउण वाला नहीं, वो कल्ले कमाउण वाले इंसान सी साडे परिवार नूं चलाउंदे सी। इंसाफ की मंग करदे सी, साडे बारे सोचे पंजाब सरकार, सानू कोई मदद मुहैया करवाई जावे। यही अपील है हरजीत कौर। देखो जी घर में बहुत खुश सी, उन्हें कोई प्रॉब्लम नहीं सी, उन्हें सानू चेहरे तो भी शो नहीं होन दिता। जेडे उन्हें गलत हैंकर खराब करते ना, उन्होंने हथों ही उन्हें जो किया है, सानू कुछ गल का नहीं पता। सानू तो सुसाइड नोट्स तो पता लगा ना, उन्हें चेहरे तो कुछ पता लगता भी उन्होंने कोई प्रॉब्लम हैगी आ, इन्ना ज़्यादा दुखी आ। तो सानू सुसाइड नोट्स तो पता लगा भी उन्होंने उन्होंने मजबूर किया, तो उन्हें स्टैप चक्या। बच्चे बहुत छोटे आ, उन्होंने फड़िया जाए, किसी होर भैन का भरा ना मरे, तो बच्चों इंसाफ दिता जाए, उन्हों की पढ़ाई रुजगार बारे कुछ सोचा जाए। कमाण वाला सिर्फ कला सी, कोई साधन नहीं कमाई का उन्होंने। देखो जी मरण नूं किंदा जी करता, किसी का बुढ़े बंदे का मरण नूं दिल नहीं करता, तो वह 40 साल का जवान गभरू 6 फुट का वह किवें दिल बन के जानू जी किता। देखो जी इंग्लिश मीडियम च बीए की, नॉन मेडिकल च उन्हें प्लस टू की, सीबीएसई बोर्ड तो उन्हें टेंथ की, बीएससी आईटी की, कोई अनपढ़ नहीं सी, इन्नी स्टडी सी उहदी। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਲਗਾਤਾਰ ਇਹੋ ਜਿਹੇ ਕੇਸ ਵਿਕਣ। ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਵੀ ਗਲਤ ਜਿਹੜੇ ਗਲਤ ਲੋਕ ਆ ਇਹਨਾਂ ਤੋਂ ਬਚੋ, ਜਿੰਨਾ ਵੀ ਬਚਾ। ਜੇ ਤੁਹਾਡੇ ਕੋਈ ਇੱਕ ਵੀ ਕਾਲ ਕਰਦਾ ਨਾ ਉਹਨੂੰ ਫੈਮਿਲੀ 'ਚ ਸ਼ੇਅਰ ਕਰੋ, ਤੁਹਾਡੇ ਨਾਲ ਸਾਡੇ ਵਾਲੀ ਨਾ ਹੋਵੇ। ਇੱਕ ਵਾਰੀ ਜਦੋਂ ਸ਼ੇਅਰ ਗਵਾਚ ਜਾਂਦੇ ਉਹ ਕਦੀ ਵਾਪਸ ਨਹੀਂ ਆਉਂਦੇ। ਮੇਰਾ ਨਾਮ ਸ਼ਰਨਜੀਤ। ਸੁਸਾਈਡ ਕੀਤੀ ਗਈ, ਉਹਨਾਂ ਦਾ ਨਾਮ ਕੀ ਆ, ਉਮਰ ਕਿੰਨੀ ਸੀ, ਔਰ ਕੀ ਕਾਰਨ ਕੀ ਬਣਿਆ ਜਾਂਦਾ, ਕੀ ਕਾਰਵਾਈ ਹੋਈ ਜੀ? ਇਹਦਾ ਨਾਮ ਪ੍ਰਭਜੀਤ ਸਿੰਘ ਸੀਗਾ ਜੀ, ਇਹਦੀ ਉਮਰ ਕਰੀਬ 42 ਸਾਲ ਸੀਗੀ ਜੀ। ਔਰ ਇਹ ਛੋਟੇ ਜਿਹੇ ਹੁੰਦੇ ਤੋਂ ਮਤਲਬ ਬਹੁਤ ਇੰਟੈਲੀਜੈਂਟ ਸੀ, ਜਿਹੜੇ ਮੇਰੇ ਸੱਸ ਸਹੁਰਾ ਸਾਹਿਬ ਸੀ, ਉਹ ਛੋਟੀ ਉਮਰ 'ਚ ਇਹਨਾਂ ਬੱਚਿਆਂ ਨੂੰ ਛੱਡ ਕੇ ਉਹਨਾਂ ਦੀ ਡੈਥ ਹੋ ਗਈ ਸੀਗੀ। ਔਰ ਪੜ੍ਹਾਈ ਦੇ ਨਾਲ ਨਾਲ ਇੱਕ ਬਹੁਤ ਵਧੀਆ ਇਨਸਾਨ ਸੀ, ਮਿਹਨਤ ਕਰਨ ਵਾਲੇ ਸੀਗੇ। ਔਰ ਦੂਸਰੀ ਗੱਲ ਇਹ ਹੈ ਜੀ, ਮੈਂ ਜਿਸ ਦਿਨ ਇਹਦੀ ਡੈਥ ਹੁੰਦੀ ਹੈ ਉਹਨਾਂ ਤੋਂ ਜਸਟ 20 ਮਿੰਟ ਪਹਿਲਾਂ ਇਹਨੂੰ ਮਿਲ ਕੇ ਗਏ ਹਾਂ, ਕੁਦਰਤੀ ਮੈਂ ਕਿਸੇ ਕੰਮ ਦੇ ਵਿੱਚ ਇੱਥੇ ਆਇਆ ਸੀਗੇ। ਔਰ ਮੈਨੂੰ ਇਹਨਾਂ ਦੇ ਹਾਵ ਭਾਵ ਤੋਂ ਕੋਈ ਇੱਦਾਂ ਨਹੀਂ ਸੀ ਲੱਗਿਆ, ਲੇਕਿਨ ਉਹ ਇੰਨਾ ਅੰਡਰ ਪ੍ਰੈਸ਼ਰ ਸੀ ਕਿ ਉਹ
ਆਪਦੀ ਫੈਮਿਲੀ ਨੂੰ ਅਤੇ ਉਹ ਦੂਜਿਆਂ ਨੂੰ ਮਹਿਸੂਸ ਨਹੀਂ ਸੀ ਕਰਦੇ ਵੀ ਮੈਨੂੰ ਕੋਈ ਕਿਸ ਤਰ੍ਹਾਂ ਦਾ ਹੈਗਾ। ਉਹ ਤਾਂ ਸਾਨੂੰ ਜਦੋਂ ਇਹਦੀ ਡੈਥ ਤੋਂ ਅਸੀਂ ਇਹਨਾਂ ਦਾ ਮੋਬਾਈਲ ਵਗੈਰਾ ਚੈੱਕ ਕੀਤਾ ਤਾਂ ਉਹਦੇ ਮੋਬਾਈਲ ਦੇ ਪਿਛਲੇ ਪਾਸੇ ਸੁਸਾਈਡ ਨੋਟ ਲਿਖਿਆ ਹੋਇਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਮੈਨੂੰ ਕਰੀਬ 6 ਮਹੀਨਿਆਂ ਦੇ ਲਗਭਗ ਹੋ ਗਏ ਨੇ ਵੀ ਮੈਨੂੰ ਇਹ ਜਿਹੜੇ ਹੈਂਕਰ ਨੇ ਇਹਨਾਂ ਨੇ ਮੇਰਾ ਜਿਹੜਾ ਡਾਟਾ ਸੀਗਾ ਉਹ ਹੈਂਗ ਕੀਤਾ ਪਿਆ ਸੀਗਾ, ਔਰ ਜਿਸਦੇ ਕਰਕੇ ਉਹ ਸਾਨੂੰ ਵਾਰ ਵਾਰ ਇਹਨਾਂ ਨੂੰ ਪੈਸੇ ਦੀ ਡਿਮਾਂਡ ਕਰਦੇ ਸੀ, ਔਰ ਇੱਥੋਂ ਤੱਕ ਕਿ ਉਹ ਨਾਲ ਇਹ ਵੀ ਕਹਿੰਦਾ ਸੀ ਵੀ ਜੇ ਤੂੰ ਕਿਸੇ ਨੂੰ ਰਿਪੋਰਟ ਕੀਤੀ ਜਾਂ ਤੂੰ ਮੋਬਾਈਲ ਆਪਦੀ ਸਿਮ ਔਫ ਕੀਤੀ ਤਾਂ ਤੇਰੇ ਪਰਿਵਾਰ ਨੂੰ ਤੇਰੇ ਬੱਚਿਆਂ ਨੂੰ ਵੀ ਅਸੀਂ ਮਾਰ ਦੇਵਾਂਗੇ। ਔਰ ਇਹਦੇ ਵਿੱਚ ਇਹ ਫੈਮਿਲੀ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਗਾ, ਔਰ ਜਿਹੜੇ ਬੱਚੇ ਨੇ ਬਹੁਤ ਇੰਟੈਲੀਜੈਂਟ ਨੇ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੋਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਅਗਰ ਕੋਈ ਇਹੋ ਜਿਹੇ ਉਹ ਐਪ ਚੱਲਦੇ ਹੈ ਔਰ ਉਹਨਾਂ ਨੂੰ ਬੈਨ ਕੀਤਾ ਜਾਵੇ, ਜਿਹਦੇ ਬਹਿਕਾਵੇ ਦੇ ਵਿੱਚ ਆ ਕੇ ਜਾਂ ਅਸੀਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕੋਈ ਫੋਨ ਕਾਲ ਆਉਂਦੀ ਹੈ, ਕੋਈ ਮੈਸੇਜ ਆਉਂਦਾ ਜਾਂ ਕਿਸੇ ਨੂੰ ਕੁਛ ਵੀ ਹੈ, ਉਹਦੇ ਰਾਸਤੇ ਦੇ ਉਹਦੇ ਰਾਹੀਂ ਇਹ ਲੋਕਾਂ ਨੂੰ ਅੱਜ ਤਾਂ ਅਸੀਂ ਇੱਕ ਪ੍ਰਭਜੀਤ ਸਿੰਘ ਖੋਇਆ ਔਰ ਪਤਾ ਨਹੀਂ ਕਿੰਨੇ ਕੁ ਪ੍ਰਭਜੀਤ ਸਿੰਘ ਖੋਏ ਗਏ ਹੈ ਜਿਹੜੇ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮੇਨ ਮਕਸਦ ਇਹੀ ਸੀਗਾ ਕਿ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਹੈ ਉੱਥੋਂ ਤੱਕ ਪਹੁੰਚਾਈ ਜਾਵੇ ਤਾਂ ਕਿ ਆਉਣ ਵਾਲੇ ਟਾਈਮ 'ਤੇ ਕਿਸੇ ਭੈਣ ਦਾ ਭਰਾ, ਕਿਸੇ ਪਤਨੀ ਦਾ ਹਸਬੰਡ ਇਹ ਮਤਲਬ ਇਸ ਨੌਬਤ ਤੱਕ ਨਾ ਜਾਵੇ, ਕਿਸੇ ਮਾਂ ਦਾ ਪੁੱਤ ਨਾ ਖੋਇਆ ਜਾਵੇ। ਔਰ ਜਿੱਥੋਂ ਤੱਕ ਅਸੀਂ ਪ੍ਰਸ਼ਾਸਨ ਕਾਰਜ ਪ੍ਰਣਾਲੀ 'ਤੇ ਇੱਕ ਸਾਨੂੰ ਥੋੜ੍ਹਾ ਜਿਹਾ ਹੈਗਾ ਗਿਲਾ ਵੀ ਹੈ ਵੀ ਅੱਜ ਤੱਕ ਉਹਨਾਂ ਨੇ ਸਾਨੂੰ ਕੋਈ ਰਿਸਪੋਂਸ ਨਹੀਂ ਦਿੱਤਾ, ਔਰ ਜੇ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਤਾਂ ਉਹ ਕਹਿੰਦੇ ਨੇ ਅਸੀਂ ਕਾਰਵਾਈ ਅਮਲੀ ਰੂਪ 'ਚ ਲਿਆ ਰਹੇ ਹਾਂ। ਔਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਲੈਵਲ 'ਤੇ ਇਹੋ ਜਿਹੇ ਅੰਸਰਾਂ ਨੂੰ ਠੱਲ ਪਾਈ ਜਾਵੇ ਤਾਂ ਕਿ ਹੋਰ ਕੋਈ ਨੌਜਵਾਨ ਜਿਸ ਤਰ੍ਹਾਂ ਕਿ ਆਪਾਂ ਆਮ ਸੁਣਦੇ ਹਾਂ ਵੀ ਚਿੱਟੇ ਦੇ ਨਾਲ ਲੋਕ ਮਰਦੇ ਨੇ ਤਾਂ ਇਹ ਵੀ ਇੱਕ ਬੁਰਾ ਦੈਂਤ ਹੈ ਜਿਹੜੇ ਲੋਕਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਫਸਾਇਆ ਜਾਂਦਾ, ਉਹਨਾਂ ਦੀ ਲੁੱਟ ਕੀਤੀ ਜਾਂਦੀ ਹੈ। ਔਰ ਨੌਜਵਾਨਾਂ ਦੀ ਮੈਂ ਜਿੱਥੋਂ ਤੱਕ ਵੇਖਿਆ ਅੱਗੇ ਵੀ ਕਈ ਖਬਰਾਂ ਸੁਣੀਆਂ ਕਿਉਂਕਿ ਅਸੀਂ ਵੀ ਜਥੇਬੰਦੀ ਦੇ ਵਿੱਚ ਚੱਲਦੇ ਹਾਂ ਔਰ ਗੱਲਾਂ ਸੁਣਦੇ ਰਹਿੰਦੇ ਹਾਂ ਕਿ ਨੌਜਵਾਨ ਹੀ ਹਰੇਕ ਪਾਸੇ ਸ਼ਿਕਾਰ ਹੋ ਰਿਹਾ। ਜੇ ਸਾਡੇ ਨੌਜਵਾਨਾਂ ਦੇ ਨਾਲ ਇਹ ਕੁਛ ਹੋਏਗਾ ਤਾਂ ਸਾਡੇ ਸਿਸਟਮ 'ਤੇ ਇੱਕ ਸਵਾਲੀਆ ਚਿੰਨ ਹੈ। ਅਸੀਂ ਇਸ ਨੂੰ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਇਹਦੇ ਅਗਰ ਇੱਕ ਪ੍ਰਭਜੀਤ ਸਿੰਘ ਨੂੰ ਇਨਸਾਫ ਮਿਲੇਗਾ ਤਾਂ ਹੋਰ ਪ੍ਰਭਜੀਤ ਸਿੰਘ ਜਾਨ ਨਹੀਂ ਖੋਏਗਾ। ਧੰਨਵਾਦ। ਪੁਲਿਸ ਨਾਲ ਸਾਡੇ ਤੋਂ ਉਹਨਾਂ ਨੇ ਮੋਬਾਈਲ ਫੋਨ ਉਹਨਾਂ ਦਾ ਆਪਣੇ ਕਬਜ਼ੇ 'ਚ ਲਿਆ ਸੀ, ਹੋਰ ਜੋ ਵੀ ਡਾਕੂਮੈਂਟਸ ਉਹਨਾਂ ਨੇ ਸਾਡੇ ਤੋਂ ਮੰਗੇ ਸੀ ਵੀ ਤੁਸੀਂ ਕਾਰਵਾਈ ਕਿਸ 'ਤੇ, ਪਰ ਸਾਨੂੰ ਇਹ ਸੀ ਵੀ ਕਿਸੇ ਦਾ ਬਾਈ ਨੇਮ ਅਸੀਂ ਨਹੀਂ ਕਿਸੇ ਨੂੰ ਕਰਾਉਣੀ ਚਾਹੁੰਦੇ। ਕਾਰਨ ਇਹ ਆ ਵੀ ਜੇ ਸਾਨੂੰ ਉਹ ਦੱਸਣ ਵਾਲਾ ਦੱਸ ਦਿੰਦਾ ਫਿਰ ਅਸੀਂ ਬਾਈ ਨੇਮ ਵੀ ਕਰਾਉਂਦੇ ਸੀ, ਪਰ ਜਿਹੜੀ ਫੋਨ ਕਾਲ ਡਿਟੇਲ ਹੈ ਉਹ ਜਲਦੀ ਤੋਂ ਜਲਦੀ ਉਹਦੇ 'ਤੇ ਕਾਰਵਾਈ ਕੀਤੀ ਜਾਵੇ ਵੀ ਉਹ ਕਿੱਥੋਂ ਆਉਂਦੀ ਸੀ, ਕੌਣ ਕਰਦੇ ਸੀ, ਕਿਹੜੇ ਆਂਸਰ ਸੀਗੇ। ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।